ਪੰਜਾਬ ਅਤੇ ਪੰਜਾਬੀ ਆਏ ਦਿਨ ਤਰੱਕੀ ਦੀਆਂ ਰਾਹਾਂ ਤੇ ਅੱਗੇ ਵੱਧ ਰਹੇ ਹਨ। ਤਰੱਕੀ ਪਸੰਦ ਪੰਜਾਬੀਆਂ ਲਈ ਸਰਕਾਰ ਨੇ ਪੂਰੀ ਤਨਦੇਹੀ ਨਾਲ ਵਿਕਾਸਮੁਖੀ ਕਦਮ ਚੁੱਕਦਿਆਂ ਅਨੇਕਾਂ ਸੜਕਾਂ ਅਤੇ ਪੁਲਾਂ ਦਾ ਨਿਰਮਾਣ ਕਰਵਾਇਆ ਹੈ, ਜਿਨ੍ਹਾਂ ਵਿੱਚੋਂ ਇੱਕ ਹੈ ਰੋਪੜ ਬਾਈਪਾਸ। 7 ਕਿਲੋਮੀਟਰ ਲੰਬੇ ਇਸ ਬਾਈਪਾਸ ਦਾ ਦ੍ਰਿਸ਼ ਬੜਾ ਹੀ ਦਿਲ ਖਿੱਚਵਾਂ ਅਤੇ ਕੁਦਰਤੀ ਨਜ਼ਾਰਿਆਂ ਨਾਲ ਭਰਪੂਰ ਹੈ। ਇਸ ਬਾਈਪਾਸ ਦੇ ਨਿਰਮਾਣ ਤੇ ਸਰਕਾਰ ਨੇ 180 ਕਰੋੜ ਰੁਪਈਆਂ ਦੀ ਵੱਡੀ ਰਾਸ਼ੀ ਖਰਚ ਕੀਤੀ ਹੈ। ਇਸ ਬਾਈਪਾਸ ਦੇ ਵਿੱਚ 2 ਵੱਡੇ ਪੁਲ ਬਣੇ ਹਨ। ਇੱਕ ਸਤਲੁਜ ਦਰਿਆ ਨੂੰ ਪਾਰ ਕਰਦਾ ਹੈ ਅਤੇ ਦੂਸਰਾ ਸਰਹੰਦ ਨਹਿਰ ਦੇ ਉੱਪਰੋਂ ਹੋ ਕੇ ਲੰਘਦਾ ਹੈ। ਇਸੇ ਬਾਈਪਾਸ ਤੇ ਬਣਿਆ ਹੈ ਇੱਕ ਖੂਬਸੂਰਤ ਚੌਕ, ਜਿਸ 'ਚ ਤਕਨੀਕੀ ਪੱਖ ਤੇ ਸਰਕਾਰ ਨੇ ਖਾਸ ਧਿਆਨ ਦਿੱਤਾ ਹੈ, ਜੋ ਕਿ ਟ੍ਰੈਫਿਕ ਕੰਟਰੋਲ ਵਿੱਚ ਬਹੁਤ ਮਦਦਗਾਰ ਹੋਇਆ ਹੈ। ਇਸ ਨਾਲ ਜਲੰਧਰ ਤੋਂ ਚੰਡੀਗੜ੍ਹ ਦਾ ਸਫ਼ਰ 5 ਕਿਲੋਮੀਟਰ ਘਟਿਆ ਹੈ ਅਤੇ ਲੋਕਾਂ ਦਾ ਕੀਮਤੀ ਸਮਾਂ ਬਚਿਆ ਹੈ। ਇਨ੍ਹਾਂ ਖੂਬਸੂਰਤ ਸੜਕਾਂ ਅਤੇ ਪੁਲਾਂ ਨੂੰ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਕਿੰਨੀ ਤਰੱਕੀ ਕਰ ਰਿਹਾ ਹੈ। ਪੰਜਾਬ ਸਰਕਾਰ ਪੰਜਾਬ ਦੀ ਤਰੱਕੀ ਅਤੇ ਵਿਕਾਸ ਲਈ ਵਚਨਬੱਧ ਹੈ।